गेम शो नमस्ते सत श्री अकाल आदाब के मनाशन प्यारे दोस्तों प्यारे दर्शकों तुसी वेखना शुरू कर चुके हो जस कैमरे दी नज़र जस पंजाबी जस टीवी दे उपर जस कैमरे दी नज़र दे विच आपां तुहानू अलग अलग स्टेटा ते की वापर रहा हैगा उहदियां स्टोरीज जो हैगियां साडा कैमरा वेखदा उह तुहाडे सामने लैके आने हैगे आ अज दी सब तो वड्डी पहली खबर आप तुहानू लैके चलदे हैगे आ 17 अप्रैल दा दिन जी हाँ पिछले हफ्ते जिथे हर साल मैनहैटन दे विच सिख डे परेड जिहड़ी है विसाखी दे मौके खालसा दिवस दे उत्ते कढ़ी जांदी सीगी पर इस साल फार्मर प्रोटेस्ट दे करके कोविड दे करके वो परेड नहीं उहदा प्रबंध किया जा सकिया सो उस करके रिचमंड हिल गुरद्वारा सिख कल्चर सोसाइटी वालों जिथे ये परेड आयोजित की जाती सी प्रबंध किया जाता ट्राई स्टेट दिया सारिया जथेबंदियों वालों गुरु घर वालों सो इस बार फार्मर्स दे लई सेम उसी रास्ते मैडिसन पार्क तो लैके मैडिसन एवन्यू के उत्ते ही जिथे कि पहला 38 स्ट्रीट तो लैके ये 25-23 स्ट्रीट तक जाती होंगी सी परेड और इस बार ये उल्टी चली मगर यह फॉर्मल रैली फार्मर की सपोर्ट के लिए यह एक रैली कढ़ी गई जिदे बख-बख जथेबंदियों ने ट्राई स्टेट तो हिस्सा लिया और थोड़ा नज़ारा विखावे कि उसे किस तरीके परेड हुई पुलिस का बड़ा वधिया अरेंजमेंट सीगा पर कुछ जथेबंदियां उत्थे पहुँच के भी इस परेड के शामिल नहीं हुई कारण की हो सकता वो तो उ जानते हैं प्रबंधक जानते हैं पर जिहड़ियां तस्वीर असी अपने कैमरे राही वेखियां थोड़ी नज़र करते हाँ आओ शुरुआत करते हैं सिख कल्चर सोसाइटी रिचमंड हिल गुरुद्वारा तो यह फार्मर रैली परेड Today was an important day. I'm out here with the Sikh community, and they're standing up for the farmers' unions in India. And it's very important because we're talking about our agriculture and our food source. So it's important that we bring attention to this critical issue to make sure that the farming industry survives so people have their job opportunities and people continue to get their source of food. We are here to support the farmers. But also we are here to send a message to the people back home in India. I'm so proud to be here on the occasion of Vaisakhi. I'm here to support Sikhs all around the world. And I'm so proud of all of the Punjabi farmers that have been marching for their rights. Peaceable protest is a long American tradition. India de farmers de naal hege hain stand kar rahe hain इंडियन गवर्नमेंट नू फार्मर्स दी आवाज़ सुननी चाहिए मेरे किसान वीर 300 तो वध शहीद हो चुके ने दिल्ली के बार्डर से जिन्होंने पंजाब तो शुरू किया अंदोलन ये असी बेनती करते हैं कि इंडिया सरकार नू जो भी मजदूरों का हक आ एक गल है कि मजदूरों नू मिलना चाहिए कि जड़ियां पॉलिसियां ने जदों तक उहदे विच साडी इनवॉल्वमेंट नहीं होएगी जदों तक पॉलिसी मेकिंग च वी आर नॉट गोइंग टू बी द पार्ट ऑफ इट अंटिल अनलेस The community is not going to thrive. Jasleen Gaur, the Mekharia City Council, Leh, District Number 23. And I'm here for the farmers' protest to say that all of our workers, all of our laborers need justice right now. Today we're coming up and celebrating Vaisakhi this year. Our community members have put together a beautiful langar to celebrate how much work we're doing to make sure that our communities are taken care of. Farmers, sade veer, bhain bhra, unhan de sambandh vich assi, unhan di support vaste ਅੱਜ ਸਾਰੇ ਇੱਥੇ ਇਕੱਤਰ ਹੋਏ ਆ ਜੋ ਗਵਰਨਮੈਂਟ ਨੇ 3 ਕਾਲੇ ਕਾਨੂੰਨ ਬਣਾਏ ਹਨ ਬਲਕਿ ਨਿਊਯਾਰਕ ਦੀ ਸੰਗਤ ਜਿਹੜੀ ਆ ਇਸ ਟਾਈਮ ਵਿਸਾਖੀ ਦੀ ਪਰੇਡ ਤਾਂ ਹੋ ਨਹੀਂ ਰਹੀ ਤੇ ਅੱਜ ਅਸੀਂ ਜਿਹੜੇ ਸਾਡੇ ਭੈਣ ਭਰਾ ਕਿਸਾਨ ਜਿਹੜੇ ਬਾਰਡਰਾਂ ਤੇ 4-4.5 ਮਹੀਨੇ ਤੋਂ ਬੈਠੇ ਆ ਉਹਨਾਂ ਦੀ ਸੋਲੀਡੈਰਿਟੀ ਵਾਸਤੇ ਅੱਜ ਇਕੱਠੇ ਹੋਏ ਆ ਆਸ ਸਿੱਖ ਸੈਂਟਰ ਫਲਸ਼ਿੰਗ ਵੱਲੋਂ ਕਪੂਰਥਲਾ ਸਪੋਰਟਸ ਕਲੱਬ ਵੱਲੋਂ ਅਤੇ ਸਮੁੱਚੀ ਸਾਧ ਸੰਗਤ ਵੱਲੋਂ ਇਹ ਬੇਨਤੀ ਕਰਦਾ ਹੈ ਕਿ ਜਿੱਥੇ ਅਸੀਂ ਸਾਰੇ ਇਕੱਤਰ ਹੋ ਕੇ ਇਸ ਕਿਸਾਨ ਮਜ਼ਦੂਰ ਏਕਤਾ ਰੈਲੀ ਵਿੱਚ ਇਕੱਤਰ ਹੋਏ ਹਾਂ ਜੋ ਸਾਡੇ ਭੈਣ ਭਰਾ ਇੰਡੀਆ ਦੇ ਵਿੱਚ
तकरीबन 8 महीने तो यह लगातार संघर्ष लड़ा है, असं उन्होंने नाल हाँ। सानू इंडियन गवर्नमेंट से पूरा रोस है जी, जिहड़े उन्होंने काले कानून तैयार किए है। इंडिया गवर्नमेंट नूं भी इस दे बारे सोचना चाहिए कि हुण इन्हां दीआं मंगां मन्नन, उन्हां नाल बैठ के विचार करो, जे कोई मत भेज ने ਉਹਨਾਂ ਦੇ ਤੁਹਾਡੀਆਂ ਗੱਲਬਾਤ ਦੇ ਵਿੱਚ ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕਰੋ ਕਿਸਾਨਾਂ ਦੇ ਹੱਕ ਵਿੱਚ। ਅਤੇ ਜੋ ਕਿਸਾਨ ਉੱਥੇ ਕਰ ਰਹੇ ਨੇ ਜਦੋਂ ਜਾਇਜ਼, ਉਹਦਾ ਕੋਈ ਹੱਲ ਹੋਣਾ ਚਾਹੀਦਾ। ਬੜੇ ਲੰਮੇ ਚਿਰ ਤੋਂ ਇਹ ਕ੍ਰਾਈਸਿਸ ਚੱਲ ਰਹੇ ਨੇ। ਇਕਮੁੱਠ ਹੋ ਕੇ ਕਿਸਾਨ ਯੂਨੀਅਨ ਦੇ ਨਾਲ ਆ, ਮੈਂ ਆਪਣੀ ਸਭਾ ਵੱਲੋਂ ਸ਼ਹੀਦ ਊਧਮ ਸਿੰਘ ਸਭਾ ਵੱਲੋਂ ਵੀ ਸਾਰਿਆਂ ਨੂੰ ਸੱਦਾ ਦੇਣਾ ਵੀ ਇਹ ਕਿਸਾਨ ਮੋਰਚੇ ਦੇ ਨਾਲ ਜੁੜੋ। ਨੂੰ ਇੱਥੇ ਲੰਗਰ ਲਾਉਣ ਦੀ ਉਹਨਾਂ ਜ਼ਰੂਰਤ ਨਹੀਂ ਦਿੱਤੀ, ਪਰ ਫਿਰ ਵੀ ਤੁਸੀਂ ਦੇਖਦੇ ਹੋ ਕਿ ਐਪਲ, ਪਾਣੀ, ਕੇਲਿਆਂ ਦੇ ਫਰੂਟ ਦੇ ਸਾਰੇ ਜੋ ਸੰਗਤ ਵਾਸਤੇ ਲੱਗੇ ਹੋਏ ਹਨ, ਅਸੀਂ ਸਾਰਿਆਂ ਦਾ ਇੱਥੇ ਪਹੁੰਚਣ 'ਤੇ ਧੰਨਵਾਦ ਕਰਦੇ ਹਾਂ। ਕਿ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਲੋਕਾਂ 'ਚ ਗਿਆਨ ਦੇ ਲੰਗਰ ਦੀ ਵੀ ਜ਼ਰੂਰਤ ਹੈ ਬਹੁਤ। ਅਮਰੀਕਾ 'ਚ ਜਦੋਂ ਇਹ ਮੈਂਟਲ ਹਾਈਜੀਨ ਦੇ ਪੇਸ਼ੈਂਟਸ, ਇੱਥੇ ਮੈਂਟਲ ਹਾਈਜੀਨ ਦੀ ਆਪਾਂ ਨੂੰ ਸੁਵਿਧਾਵਾਂ ਵਧਾਉਣੀਆਂ ਚਾਹੀਦੀਆਂ ਨੇ। ਜਦੋਂ ਇੱਥੇ ਪ੍ਰੋਬਲਮ ਆਉਂਦੀ ਹੈ ਇੱਦਾਂ ਦੀ, ਆਪਣੀ ਸਾਰੀ ਕਮਿਊਨਿਟੀ ਇਕੱਠੀਆਂ ਹੁੰਦੀਆਂ ਨੇ ਅਤੇ ਅੱਗੇ ਜਾ ਕੇ ਆਪਣੇ ਲੋਕਾਂ ਦੇ ਲਈ ਅਗਵਾਈ ਕਰਦੀਆਂ ਨੇ। ਜੋ ਮਨਹਾਟਨ ਵਿਖੇ ਰੈਲੀ ਕੱਢੀ ਜਾ ਰਹੀ ਹੈ, ਜੋ ਪਿਛਲੇ ਸਾਲ ਸਿੱਖ ਡੇ ਪਰੇਡ ਨਾ ਨਿਕਲ ਸਕਣ ਕਰਕੇ ਜੋ ਇਸ ਸਾਲ ਪਰੇਡ ਹੈ ਜੋ ਉਹ ਸਾਡੇ ਕਿਸਾਨ ਵੀਰਾਂ ਨੂੰ ਸਮਰਪਿਤ ਹੈ। ਕਾਲੇ ਕਾਨੂੰਨ ਰੱਦ ਕੀਤੇ ਜਾਣ ਅਤੇ ਕਿਸਾਨਾਂ ਨੂੰ ਰਾਹਤ ਮਿਲੀ ਜਾਏ। Have our political leadership involved so we can raise awareness. ਔਰ ਅੱਜ ਅਸੀਂ ਇੱਥੇ ਉਹਨਾਂ ਦੀ ਸਪੋਰਟ ਕਰ ਰਹੇ ਹਾਂ ਜਿਹੜੇ ਤਿੰਨੋਂ ਕਾਲੇ ਕਾਨੂੰਨ ਬਣੇ ਨੇ, ਇਹ ਕਾਨੂੰਨ ਜਿਹੜੇ ਹੈਗੇ ਰੱਦ ਕੀਤੇ ਜਾਣ। ਆਪਣੇ ਘਰਾਂ ਨੂੰ ਜਾਣ ਅਤੇ ਜਿੰਨਾ ਚਿਰ ਮਸਲਾ ਹੱਲ ਨਹੀਂ ਹੁੰਦਾ ਅਸੀਂ NRI ਵੀਰ ਉਹਨਾਂ ਦੇ ਹੱਕ ਦੇ ਵਿੱਚ ਆਪਣੇ ਆਵਾਜ਼ ਬੁਲੰਦ ਕਰਦੇ ਰਵਾਂਗੇ। ਅਸੀਂ ਇੰਡੀਆ ਗੌਰਮੈਂਟ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ 3 ਕਾਲੇ ਕਾਨੂੰਨ ਹਨ ਉਹਨਾਂ ਨੂੰ ਰੱਦ ਕੀਤੇ ਜਾਣ। ਮਜ਼ਦੂਰ ਤਬਕਾ ਅਤੇ ਹੋਰ ਛੋਟੇ ਜਿਹੜੇ ਦੁਕਾਨਦਾਰ ਜਾਂ ਛੋਟੇ ਬਿਜ਼ਨਸਮੈਨ ਹਨ ਸਾਰਿਆਂ 'ਤੇ ਇਸ ਦਾ ਅਸਰ ਹੋਵੇਗਾ। ਇਸ ਤੋਂ ਸਾਬਤ ਹੁੰਦਾ ਕਿ ਉਹਨਾਂ ਦੀ ਕੋਈ ਆਰਥਿਕ ਹਾਲਤ ਜਿਹੜੀ ਬਹੁਤੀ ਚੰਗੀ ਨਹੀਂ, ਸੋ ਗਵਰਨਮੈਂਟ ਜੇ ਉਹਨਾਂ ਨੂੰ ਘੱਟੋ ਘੱਟ ਸਮਰਥਨ ਮੁੱਲ ਦੇਗੀ ਉਹਦੇ ਨਾਲ ਕਿਸਾਨ ਵੀ ਜਿਹੜੇ ਕੁਛ ਹੋਣਗੇ। ਉਹਦਾ ਸਾਰੇ ਵਰਗਾਂ 'ਤੇ ਮਾੜਾ ਅਸਰ ਪੈਣਾ, ਸਿਰਫ 2-4 ਘਰਾਣੇ ਨੇ ਜਿਹਦਾ ਫਾਇਦਾ ਹੋਣਾ। ਗੁਰਦੁਆਰਾ ਸਿੱਖ ਸੁਸਾਇਟੀ ਸਮੂਹ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਪੰਥਕ ਜਥੇਬੰਦੀਆਂ, ਸਭਾਵਾਂ, ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜੀ ਅੱਜ 17 ਅਪ੍ਰੈਲ ਨੂੰ ਇਹ ਰੈਲੀ ਕੱਢੀ ਗਈ ਆ, ਕਿਉਂਕਿ ਫਾਰਮਾਂ ਦੇ ਹੱਕ ਦੇ ਵਿੱਚ ਕੱਢੀ ਗਈ ਆ। ਜਿਹੜਾ ਕਿ ਫਾਰਮ ਸਾਡੇ ਵੀਰ ਜਿਹੜੇ ਕਿਸਾਨ ਭਰਾ, ਮਜ਼ਦੂਰ ਭਰਾ ਜਿਹੜੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਲੰਮੇ ਸਮੇਂ ਤੋਂ ਬੈਠੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਜਿਹੜੀ ਹਿਊਮਨ ਰਾਈਟ ਦੀ ਜਿਹੜੀ ਇੰਡੀਅਨ ਗੌਰਮੈਂਟ ਜਿਹੜੀ ਵਾਇਲੇਸ਼ਨ ਕਰ ਰਹੀ ਆ, ਉਹਨਾਂ ਕਾਨੂੰਨਾਂ ਨੂੰ ਰੱਦ ਕਰੇ ਅਤੇ ਕਿਸਾਨ ਆਪੋ ਆਪਣੇ ਘਰਾਂ ਦੇ ਵਿੱਚ ਵਾਪਸ ਜਾਣ। ਦਾਸ, ਅੱਜ ਸਮੁੱਚੀਆਂ ਟ੍ਰਾਈ ਸਟੇਟ ਦੀਆਂ ਸੰਗਤਾਂ ਦਾ ਧੰਨਵਾਦ ਕਰਦਾ ਵਾ ਕਿ ਜਿਨ੍ਹਾਂ ਨੇ ਸਿੱਖ ਸੈੜੀ ਦੇ ਸੱਦੇ 'ਤੇ ਅੱਜ ਭਰਵਾਂ ਇਕੱਠ ਜਿਹੜਾ ਭਰਵੀਂ ਇਕੱਤਰਤਾ ਕਰਕੇ ਦੱਸ ਦਿੱਤਾ ਵਾ ਕਿ ਟ੍ਰਾਈ ਸਟੇਟ ਦੀਆਂ ਸੰਗਤਾਂ ਵਾ ਜਦੋਂ ਕਿਤੇ ਆਤਾ ਹੁੰਦੀ ਆ ਉਹ ਇਕਮੁੱਠ ਹੋ ਕੇ ਪਹਿਰਾ ਦਿੰਦੀਆਂ ਨੇ, ਕਿਉਂਕਿ ਇਹ ਜੋ ਰੈਲੀ ਆ ਇਹ ਸਾਡੇ ਕਿਸਾਨ ਜਿਹੜੇ ਦਿੱਲੀ ਬੈਠੇ ਨੇ
उन्हां दी बैक बोन आ, ਇਹ ਉਹਨਾਂ ਨੂੰ ਸਮਰਪਿਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਸੀਂ ਵੇਖਿਆ ਇਸ ਰੈਲੀ ਦਾ ਨਜ਼ਾਰਾ, ਕਿਸ ਤਰੀਕੇ ਨਾਲ ਲੋਕ ਇਕੱਠੇ ਹੋਏ ਸਨ। ਔਰ ਮੈਨਹੈਟਨ ਜਿਹੜਾ ਹੈਗਾ ਆ, ਉਹ ਨਿਊਯੋਰਕ ਜਾਂ ਅਮੈਰੀਕਾ ਦਾ ਦਿਲ ਕਿਹਾ ਜਾਂਦਾ ਹੈਗਾ, ਨਿਊਯੋਰਕ ਦਾ ਵੀ ਦਿਲ ਕਿਹਾ ਜਾਂਦਾ ਹੈਗਾ। ਉਹਦੇ ਆਲੇ ਦੁਆਲੇ ਕਹਿੰਦਾ ਮਤਲਬ ਕਿ ਰਿਵਰਸ ਹੈਗੀਆਂ ਆ, ਸਮੁੰਦਰ ਦੇ ਗੱਬੇ ਹੈਗਾ ਆ, ਔਰ ਪੰਜ ਬੋਰੋ ਹੈਗੇ ਆ। ਆਪਾਂ ਮੈਨਹੈਟਨ ਤੋਂ ਪੁਲ ਪਾਰ ਕਰਕੇ ਵਾਪਸ ਕੁਈਨਜ਼ ਵੱਲ ਆਈਏ, ਪਰ ਆਪਾਂ ਉਸ ਤੋਂ ਪਰਲੇ ਪਾਸੇ ਚੱਲਦੇ ਹਾਂ ਜੱਸੀ ਸਿਟੀ, ਨਾਨਕ ਨਾਮ ਜਹਾਜ਼ ਗੁਰਦੁਆਰਾ, ਜਿਹਦਾ ਕਿ ਤੁਸੀਂ ਹਰ ਸ਼ਾਮ ਨੂੰ ਜਸ ਬੰਦ ਦੇ ਉੱਤੇ ਪ੍ਰੋਗਰਾਮ ਵੀ ਵੇਖਦੇ ਹੈਗੇ ਹਾਂ। 6 ਵਜੇ ਲਾਈਵ ਟੈਲੀਕਾਸਟ ਕਰਦੇ ਹੈਗੇ ਹਾਂ ਅਸੀਂ ਕੀਰਤਨ ਰਹਿਰਾਜ ਸਾਹਿਬ, ਔਰ ਉੱਥੇ ਵੀ ਇਸ ਵਿਸਾਖੀ ਦੇ ਦਿਨ ਨੂੰ ਮਨਾਇਆ ਗਿਆ। ਤੁਹਾਡੀ ਨਜ਼ਰ ਨੇ ਜਸ ਕੈਮਰੇ ਵੱਲੋਂ ਇਹ ਕੁਝ ਤਸਵੀਰਾਂ ਨਾਨਕ ਨਾਮ ਜਹਾਜ਼ ਗੁਰਦੁਆਰਾ ਸਾਹਿਬ ਤੋਂ। ਪ੍ਰਗਟਿਓ ਅਗੰਬੜਾ ਬਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਕੇਲਾ। ਖਾਲਸਾ ਸਾਜਨਾ ਦਿਵਸ ਦੀਆਂ ਸਾਰੀਆਂ ਹੀ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਿਵਸ ਦੀਆਂ ਵਿਸਾਖੀ ਦੀਆਂ ਸਮੁੱਚੀ ਸੰਗਤ ਨੂੰ, ਸਮੁੱਚੀ ਕੌਮ ਨੂੰ ਲੱਖ ਲੱਖ ਵਧਾਈਆਂ। ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਵੱਲੋਂ ਗੁਰਦੁਆਰਾ ਨਾਨਕ ਨਾਮ ਜਹਾਜ਼ ਜੱਸੀ ਵਿਖੇ ਖਾਲਸੇ ਦਾ ਸਾਜਨਾ ਦਿਵਸ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਉਪਰੰਤ ਦੀਵਾਨ ਸੱਜੇ ਨੇ। ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਖਾਲਸੇ ਦੇ ਸਾਜਨਾ ਦਿਵਸ ਦੀ, ਜੋ ਖੰਡੇ ਬਾਟੇ ਦੀ ਪੌਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਨੂੰ ਦਿੱਤੀ ਹੈ। ਸਭ ਨੂੰ ਬੇਨਤੀ ਹੈ ਕਿ ਉਸ ਖੰਡੇ ਬਾਟੇ ਦੇ ਅੰਮ੍ਰਿਤ ਨੂੰ ਛੱਕ ਕੇ ਅੰਮ੍ਰਿਤਧਾਰੀ ਬਣੋ। ਸਮੁੱਚੀ ਸੰਗਤ ਸਭ ਦੀਆਂ ਸਭ ਕੌਮਾਂ ਨੂੰ ਇਸ ਦਿਨ ਦੀਆਂ ਮੁਬਾਰਕਾਂ, ਲੱਖ ਲੱਖ ਵਧਾਈਆਂ। ਡਿਸਟ੍ਰਿਕਟ 17 ਡਿਸਟ੍ਰਿਕਟ 17, ਜਿੱਥੇ ਆਪਾਂ ਪਹਿਲਾਂ ਰੈਲੀ ਦੀ ਗੱਲ ਕੀਤੀ ਸੀਗੀ, ਉੱਥੇ ਵੀ ਦੇਖਿਆ ਕਿ ਜਿਹੜੇ ਡਿਸਟ੍ਰਿਕਟ ਕੌਂਸਲ ਦੇ ਲਈ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੇ ਵੀ ਉਸ ਰੈਲੀ ਦੇ ਵਿੱਚ ਆ ਕੇ ਆਪਣੇ ਆਪਣੀਆਂ ਰੋਟੀਆਂ ਸੇਕੀਆਂ। ਤਾਂ ਪਰ ਰਾਜਾ ਸਿੰਘ, ਜੋ ਕਿ ਹਿਕਸਵਿਲ ਦੇ ਵਿੱਚ ਨਾਸਾ ਕਾਉਂਟੀ ਦੇ ਵਿੱਚ ਡਿਸਟ੍ਰਿਕਟ 17 ਤੋਂ ਇਲੈਕਸ਼ਨ ਲੜਨ ਜਾ ਰਿਹਾ ਹੈਗਾ, ਔਰ ਉਹਨਾਂ ਨੇ ਪਿਛਲੇ ਹਫ਼ਤੇ ਹੀ ਆਪਣੇ ਆਪ ਨੂੰ ਲਾਂਚ ਕੀਤਾ ਹੈਗਾ ਆ। ਜਿਹੜੀ ਸਾਡੀ ਇੰਡੀਅਨ ਕਮਿਊਨਿਟੀ ਹੈਗੀ ਆ, ਉੱਥੇ ਸਾਰੇ ਇਕੱਤਰਿਤ ਹੋਏ। ਕਿਸ ਤਰੀਕੇ ਨਾਲ ਉਹਨਾਂ ਨੇ ਸੈਰੇਮਨੀ ਨੂੰ ਕੀਤਾ ਔਰ ਆਪਣੇ ਆਪ ਨੂੰ ਲਾਂਚ ਕੀਤਾ ਰਾਜਾ ਸਿੰਘ ਨੇ ਡਿਸਟ੍ਰਿਕਟ 17 ਲਈ, ਜੋ ਕਿ ਉਹ ਇਸ ਸੀਟ ਦੇ ਲਈ ਲੜ ਰਹੇ ਨੇ। Hi everyone, my name is Roger Singh. I am actually running for NASA County Legislator, District 17. And I'm running because our community needs the change. If you live in Long Island, then you know that Hicksville and District 17 has the largest South Asian population in the area, and we are growing by the numbers each and every year. More and more South Asians move into the community. However, we do not have adequate or equitable representation within our local government. So I'm trying to provide opportunity for our community to get a seat at the table. And once we have a seat at this table, we can actually move forward and make significant changes that actually help not just our community, but anyone and everyone that lives in District 17. And that's the reason why I'm running. District 17, which is very much needed for our community, the South Asian community, to be represented, and there is no one better than Raja Singh. Raja Singh is a community guy and is representing our South Asian community, which is proud of us, and I urge every South Asian and everyone to support and vote for Raja Singh. Raja Singh is not only a representative in a legislative community, but he is also our united voice for all South Asians. Main Hicksville rehna te mera beta Raja Singh ਜੋ ਅਟਰਨੀ ਹੈ, ਉਹ ਕਮਿਊਨਿਟੀ ਦੀ ਸੇਵਾ ਲਈ ਅਤੇ ਕੰਟਰੀ ਦੀ ਸੇਵਾ ਲਈ ਡਿਸਟ੍ਰਿਕਟ 17 ਤੋਂ ਐਜ ਏ ਕਾਉਂਟੀ ਲੈਜਿਸਲੇਚਰ ਨਾਸੋ ਕਾਉਂਟੀ ਵਿੱਚ ਖੜ੍ਹਾ ਹੋਇਆ ਹੈ। ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਪਲੀਜ਼ ਉਹਦੀ ਸਪੋਰਟ ਕਰੋ। ਵੇਅਰ ਹੀਅਰ
in Hicksville. My name is Byron Quintanilla, and I'm a colleague of Raj Singh, who has just now declared his candidacy to run for office in the District 17. Vote for me, and I will definitely serve you the way we need the representation within this district and this community. Just camera di nazar to thodi nazar assi karde ha jehde jehde politicians city council de layi run kar rahe ne, mayor de layi run kar rahe ne, baki decision tuhada hega assi ede vich tuhanu koi zor zabardasti nahi karde ke aa karo ja oh karo. ਜਿਹੜਾ ਵੀ ਨੁਮਾਇੰਦਾ ਵਧੀਆ ਲੱਗਦਾ ਹੈ ਉਹਨੂੰ ਜ਼ਰੂਰ ਇਲੈਕਸ਼ਨ ਦੇ ਵਿੱਚ ਵੋਟ ਜ਼ਰੂਰ ਪਾਉਣੀ ਚਾਹੀਦੀ ਆ, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈਗੀ ਆ. ਸੋ ਇਸ ਦੇ ਨਾਲ ਹੀ ਹੁਣ ਆਪਾਂ ਇੱਕ ਲੈਂਦੇ ਹਾਂ ਛੋਟੀ ਜਿਹੀ ਬ੍ਰੇਕ, ਔਰ ਬ੍ਰੇਕ ਤੋਂ ਬਾਅਦ ਫਿਰ ਤੁਹਾਨੂੰ ਆਪਾਂ ਲੈ ਕੇ ਚੱਲਾਂਗੇ ਵਾਸ਼ਿੰਗਟਨ DC ਵਾਲੇ ਪਾਸੇ, ਜਾਂ ਹੋਰ ਕੀ ਗਤੀਵਿਧੀਆਂ ਹੋਈਆਂ ਪਿਛਲੇ ਹਫ਼ਤੇ. ਬ੍ਰੇਕ ਤੋਂ ਬਾਅਦ ਤੁਹਾਡਾ ਨਿੱਘਾ ਸਵਾਗਤ ਹੈਗਾ ਆ. ਔਰ ਹਾਲੇ ਤੱਕ ਵੀ ਅਸੀਂ ਉਸ ਦੁੱਖ ਨੂੰ, ਉਸ ਦਿਨ ਨੂੰ ਭੁਲਾ ਨਹੀਂ ਸਕਦੇ ਜਿਹੜਾ ਇੰਡੀਅਨਐਪਲਿਸ ਦੇ ਵਿੱਚ ਹੋਇਆ. ਇਹ ਸੀ ਸਦਕਾ ਹਿਕਸਵੇਲ ਦੇ ਵਿੱਚ ਭਾਈ ਭੁਪਿੰਦਰ ਸਿੰਘ, ਜਿਹੜੇ ਕਿ ਗੁਰਦੁਆਰਾ ਸ਼ਹੀਦਾਂ ਉਹਨੂੰ ਉਹਦੇ ਮੁੱਖ ਗ੍ਰੰਥੀ ਨੇ, ਔਰ ਉਹਨਾਂ ਵੱਲੋਂ ਹਿਕਸਵੇਲ ਦੀਆਂ ਸਾਰੀਆਂ ਗੁਰੂ ਘਰਾਂ ਦੀਆਂ ਜਥੇਬੰਦੀਆਂ ਦੇ ਮਿਲ ਕੇ ਹਿਕਸਵੇਲ ਗਾਰਡਨ ਹੈਗਾ ਉਹਦੇ ਵਿੱਚ ਕੈਂਡਲ ਲਾਈਟ ਕੀਤੀ ਗਈ, ਉਹਨਾਂ ਆਤਮਾਵਾਂ ਦੀ ਸ਼ਾਂਤੀ ਲਈ ਅਰਦਾਸ ਕੀਤੀ ਗਈ. ਆਓ ਵੇਖਦੇ ਹਾਂ ਇਹ ਤਸਵੀਰਾਂ ਹਿਕਸਵੇਲ ਤੋਂ. ਔਰ ਮਹਾਰਾਜ ਦੇ ਚਰਨਾਂ ਵਿੱਚ ਜਿੱਥੇ ਉਹਨਾਂ ਵਿਛੜੀਆਂ ਰੂਹਾਂ ਵਾਸਤੇ, ਉੱਥੇ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਨਾ ਘਟੇ. ਫਿਰ ਤੋਂ ਮੈਂ ਸਾਰੇ ਮੀਡੀਆ ਦਾ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਕਰਦਾ. ਤੁਧਿਆ ਗਏ ਅਰਦਾਸ ਜੀਓ ਪਿੰਡ ਸਾਹਿਬ ਕਉ ਨਾਨਕ ਸਾਹਿਬ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ ਵਾਹਿਗੁਰੂ. ਅੱਜ ਅਸੀਂ ਸਾਰੇ ਨਿਊਯਾਰਕ ਦੇ ਵਿੱਚ ਲੌਂਗ ਆਈਲੈਂਡ ਏਰੀਏ ਦੇ ਵਿੱਚ ਹਿਕਸਵੇਲ ਇਕੱਠੇ ਹੋਏ ਹਾਂ. ਇਹ ਇਕੱਠੇ ਹੋਣ ਦਾ ਪਰਪਸ ਸਾਡਾ ਜਿਹੜਾ ਵਾ ਉਹ ਜੋ ਇੰਡੀਆਨਾ ਦੇ ਵਿੱਚ ਅਤੇ ਹੈਮਸਟਡ ਦੇ ਵਿੱਚ ਸ਼ੂਟਿੰਗ ਹੋਈ ਆ, ਜਿਹਦੇ ਵਿੱਚ ਸਾਡੇ ਪੰਜਾਬੀ ਭੈਣ ਭਰਾ ਵੀ ਅਤੇ ਬਾਕੀ ਹੋਰ ਵੀ ਕਮਿਊਨਿਟੀ ਦੇ ਜਿਨ੍ਹਾਂ ਨੇ ਆਪਣੀ ਜਾਨ ਤੋਂ ਹੱਥ ਧੋਤੇ ਨੇ, ਉਹਨਾਂ ਸਾਰਿਆਂ ਵਾਸਤੇ ਅਸੀਂ ਕੈਂਡਲ ਵਿਜਲ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ. ਔਰ ਸਾਰਾ ਹੀ ਮੈਂ ਕਹਿੰਦਾ ਭਾਰਤੀ ਭਾਈਚਾਰਾ ਇੱਥੇ ਇਕੱਤਰ ਹੋਇਆ, ਔਰ ਉਹਨਾਂ ਦੇ ਦੁੱਖ ਵਿੱਚ ਆਪਣੇ ਆਪ ਨੂੰ ਸ਼ਾਮਿਲ ਕਰ ਰਹੇ ਹਾਂ. ਵਿਛੜੀਆਂ ਰੂਹਾਂ ਵਾਸਤੇ ਅਸੀਂ ਆਤਮਕ ਸ਼ਾਂਤੀ ਲਈ ਅਰਦਾਸ ਕੀਤੀ ਹੈ. ਉਹਨਾਂ ਦੇ ਪਰਿਵਾਰਾਂ ਵਾਸਤੇ ਅਸੀਂ ਬੇਨਤੀ ਕੀਤੀ, ਮਹਾਰਾਜ ਉਹਨਾਂ ਨੂੰ ਭਾਣੇ ਵਿੱਚ ਰਹਿਣ ਦੀ ਤਾਕਤ ਬਖਸ਼ਿਸ਼ ਕਰਿਓ. ਅਤੇ ਸਰਬੱਤ ਦੇ ਭਲੇ ਦੀ ਜਿੱਥੇ ਅਰਦਾਸ ਕੀਤੀ ਹੈ, ਉੱਥੇ ਮਹਾਰਾਜ ਇਹੋ ਜਿਹੀ ਘਟਨਾ ਫਿਰ ਇਸ ਸੰਸਾਰ ਦੇ ਉੱਤੇ ਨਾ ਘਟੇ ਜਿਹਦੇ ਵਿੱਚ ਕਿ ਇੱਦਾਂ ਕਿਸੇ ਦੇ ਪਰਿਵਾਰ ਨੂੰ ਅਚਾਨਕ ਹੀ ਜਿਹੜਾ ਹੈ ਉਹ ਇਸ ਸੰਸਾਰ ਤੋਂ ਜਾਣਾ ਪਵੇ. ਸੋ ਇਹੋ ਜਿਹਾ ਦੁੱਖ ਜਿਹੜਾ ਵਾ ਉਹਨੂੰ ਸਹਾਰਨਾ ਬਹੁਤ ਔਖਾ ਹੁੰਦਾ ਵਾ. ਕੋਈ ਬਿਮਾਰੀ ਠਮਾਰੀ ਨਾ ਮਰ ਜਾਵੇ ਕੋਈ ਗੱਲ ਅਲੱਗ ਹੁੰਦੀ ਹੈ, ਪਰ ਜਦੋਂ ਕੋਈ ਇੱਦਾਂ ਜਾਂਦਾ ਵਾ ਤਾਂ ਉਹ ਇੱਕ ਵਾਰ ਸਾਰੇ ਸਮਾਜ ਨੂੰ ਝਜੋੜ ਕੇ ਰੱਖ ਦਿੰਦਾ ਵਾ. ਅਸੀਂ ਉਹਨਾਂ ਪਰਿਵਾਰਾਂ ਦੇ ਦੁੱਖ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕੈਂਡਲ ਵਿਜਨ ਕੀਤੀ ਹੈ. ਜਿੰਨੇ ਆਏ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਜੀ. ਮੈਂ ਜਸਵੀਰ ਜੇ ਸਿੰਘ, ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਗਿਆਨੀ ਭੁਪਿੰਦਰ ਸਿੰਘ ਜੀ ਦਾ, ਵੀਰ ਭੁਪਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਸਾਰਿਆਂ ਨੂੰ ਇਕੱਠਿਆ ਕੀਤਾ ਇਸ ਸ਼ੋਕ ਸਮਾਚਾਰ ਵਿੱਚ. ਅਤੇ ਮੈਂ ਗਵਰਨਮੈਂਟ ਨੂੰ ਅਪੀਲ ਕਰਾਂਗਾ ਕਿ ਗਨ ਵਾਇਲੈਂਸ ਲਾਅ ਉੱਤੇ ਧਿਆਨ ਦੇਣ, ਗਨ ਦੇ ਲਾਇਸੈਂਸ ਜਾਂ ਤਾਂ ਬੰਦ ਕਰ ਦੇਣ, ਇੰਨੀਆਂ ਘਟਨਾਵਾਂ ਹੋ ਰਹੀਆਂ, ਅਤੇ ਜਾਂ ਉਹਨੂੰ ਬੈਕਗਰਾਊਂਡ ਚੈੱਕ ਕਰਕੇ ਬੜੇ ਧਿਆਨ ਨਾਲ ਲਾਇਸੈਂਸ ਦੇਣ. ਗਨ ਵਾਇਲੈਂਸ ਦਾ ਕਰਕੇ ਥਾਂ ਥਾਂ 'ਤੇ ਜਿਹੜੀਆਂ ਇਹ ਘਟਨਾਵਾਂ ਵਾਪਰਦੀਆਂ, ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ, ਗੋਡ ਅੱਗੇ ਅਸੀਂ ਇਹ ਪ੍ਰਾਰਥਨਾ ਕਰਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹ ਨਾ ਵਾਪਰਨ, ਇਹਦੇ ਨਾਲ ਪਰਿਵਾਰਾਂ ਦੇ ਪਰਿਵਾਰ ਉੱਜੜ ਜਾਂਦੇ ਆ. ਉਸ ਚੀਜ਼ ਦਾ ਬੜਾ ਦੁੱਖ ਮਨਾਉਂਦਾ ਆ. ਔਰ ਜਿਹੜੇ ਨਾ ਜੋ ਬਾਈਡਨ ਨੇ ਇਹ ਗਨ ਰੋਕੋ ਦਾ ਸਿਚੁਏਸ਼ਨ ਰੱਖੀ ਆ ਕਿ ਇਹ ਬਿੱਲ ਪਾਸ ਹੋਣਾ ਚਾਹੀਦਾ, ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ. ਦੇ ਆਰ ਪਾਰਟ ਆਫ ਦਾ ਫੈਮਿਲੀ, ਦੇ ਰੀਅਲੀ ਕੇਅਰ, ਦੇ ਡੂ ਏ ਫੰਟਾਸਟਿਕ ਜੋਬ. I know our friend the commissioner, one of the best, but when come to the second precinct, these are the guys who keep the safety for all the people. Just like to say that like I had spoken before, that there's a lot of hate and there's a lot of violence out there, and Nassau County Police Department is here for all these communities out here in Nassau County. You know, our job is to protect and serve and to protect life and property, and that's our number one mission here. And we appreciate everybody here that has our back just as much as we have their back. So it's really a privilege. I'm Deepak Bansal, president for Indo-American Association for Change, as well as I'm an India Day Parade president. So it's really a great honor to have of the police
ਨਾਸੂ ਕਾਉਂਟੀ ਪੁਲਿਸ ਡਿਪਾਰਟਮੈਂਟ ਇਜ਼ ਦਾ ਬੈਸਟ ਡਿਪਾਰਟਮੈਂਟ ਇਨ ਦੀ US। ਅਤੇ ਆਓ ਆਪ ਜੀ ਨੂੰ ਲੈ ਕੇ ਚੱਲਦੇ ਹੈਗੇ ਹਾਂ ਮੈਰੀਲੈਂਡ, ਜਿੱਥੇ ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ ਵੱਲੋਂ ਇੰਡੀਆਨਾ ਦੇ ਵਿੱਚ ਹੋਏ ਹਾਦਸੇ ਦੇ ਲਈ ਮੋਮਬੱਤੀਆਂ ਜਗਾ ਕੇ ਅਰਦਾਸ ਕਰਕੇ ਪ੍ਰਾਰਥਨਾ ਕੀਤੀ ਗਈ। Mentioned by all our faith leaders, there have been so many of these senseless tragedies and mass shootings and hate crimes that have affected all communities. We've seen the Sikh community has been attacked over and over through because of xenophobia and because of hate crimes. This comes in many ways from the faith that each of you here exhibit, the great good that's done by our Sikh brothers and sisters and others in our community. And with that faith and with God's power, I know that things can get better. It's easy to point fingers. That's not God's way. We do know that what God requires of us is to esteem our brothers and sisters as ourselves. Sagne sanga hamko baniyai, sagle sanga ensure support for the values of the Sikhism and equal rights for everyone. There is no mental health clinics or other things, so we need to work towards that. Recently, Asian today in solidarity to fight against the hate and gun violence. I have to go ahead and say to another group that has been victimized because of who they are that we stand here and express our love. The tragedy, it is so important that we have events like this to express our sympathies, our condolences. ਅੱਜ ਇੱਥੇ ਵਾਸ਼ਿੰਗਟਨ ਡੀਸੀ ਦੇ ਜਿਹੜੇ ਸਿਰਕੱਢ ਧਾਰਮਿਕ ਨੇਤਾ ਵੱਖਰੀਆਂ ਵੱਖਰੀਆਂ ਕੌਮਾਂ ਦੇ ਕ੍ਰਿਸਚਨਸ, ਜੂਇਸ਼, ਮੁਸਲਿਮ, ਬਹਾਈ, ਮੋਰਮਨਸ, ਉਹਨਾਂ ਸਾਰੀਆਂ ਕਮਿਊਨਿਟੀ ਦੇ ਲੀਡਰਸ ਨੇ ਆ ਕੇ ਇੱਥੇ ਸਿੱਖਾਂ ਦੇ ਨਾਲ ਸੋਲੀਡੈਰਿਟੀ ਐਕਸਪ੍ਰੈਸ ਕੀਤੀ। ਅਤੇ ਜੋ ਇੰਡੀਨਾਪੋਲਿਸ ਦੇ ਵਿੱਚ ਜਿੱਦਾਂ ਸਾਡੇ ਭੈਣ ਭਰਾਵਾਂ ਨੂੰ ਮਾਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ, ਉਸ ਚੀਜ਼ ਨੂੰ ਮੁੱਖ ਰੱਖਦੇ ਹਾਂ। ਇਹਨਾਂ ਸਾਰੇ ਪਤਵੰਤੇ ਸੱਜਣਾਂ ਨੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੁੜ ਕੇ ਕੰਮ ਕਰਨ ਦਾ ਜਿਹੜਾ ਇੱਕ ਪੂਰਾ ਵਾਅਦਾ ਵੀ ਕੀਤਾ। ਵਾਸ਼ਿੰਗਟਨ ਡੀਸੀ ਮੈਟਰੋਪੋਲੀਟਨ ਏਰੀਆ ਦੇ ਵਿੱਚ ਅਲੱਗ ਅਲੱਗ ਗੁਰੂ ਘਰਾਂ ਦੇ ਵਿੱਚ ਵਿਸਾਖੀ ਦਾ ਦਿਹਾੜਾ ਮਨਾਇਆ ਗਿਆ। ਅਤੇ ਆਓ ਤੁਹਾਨੂੰ ਲੈ ਕੇ ਚੱਲਦੇ ਹੈਗੇ ਹਾਂ ਸਿਰਮੁਖ ਸਿੰਘ ਮਾਨਕੂ ਦੇ ਕੈਮਰੇ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੱਖ ਸੈਂਟਰ ਆਫ ਵਰਜੀਨੀਆ, ਮਨਾਸਿਸ ਵਰਜੀਨੀਆ ਵਿਖੇ 18 ਅਪ੍ਰੈਲ 2021 ਨੂੰ ਖਾਲਸਾ ਜੀ ਦੇ ਸਾਜਨਾ ਦਿਵਸ ਦੇ ਸੰਬੰਧ ਵਿੱਚ ਅਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ 400 ਸਾਲਾ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਦੀਵਾਨ ਸਜਾਏ ਗਏ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਸਾਰਿਆਂ ਨੇ ਅਸੀਂ ਪੜ੍ਹਿਆ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਅਵਤਾਰਪੁਰ ਕਰਨ ਨੂੰ, ਕਿਉਂਕਿ ਸਰੀਰਕ ਤੌਰ 'ਤੇ ਤਾਂ ਜਨਮ ਹੀ ਲਿਆ ਹੈ। ਗੁਰੂ ਤੇਗ ਬਹਾਦਰ ਜੀ ਸਿੱਖ ਧਰਮ ਦੇ 9ਵੇਂ ਗੁਰੂ ਸਨ। ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ, ਗੁਰੂ ਅਰਜਨ ਦੇਵ ਜੀ ਦੇ ਪੋਤਰੇ ਅਤੇ ਗੁਰੂ ਰਾਮਦਾਸ ਜੀ ਦੇ ਪਰ ਪੋਤਰੇ ਸਨ। ਆਓ ਅਸੀਂ ਵੀ ਮੂਰਤੀਆਂ ਦੀ ਪੂਜਾ ਛੱਡ ਕੇ ਘਰਾਂ ਵਿੱਚ ਅਤੇ ਗੁਰਦੁਆਰਿਆਂ ਵਿੱਚ ਗੁਰਬਾਣੀ ਦੇ ਸ਼ਬਦ ਲਿਖ ਕੇ ਲਗਾਈਏ। ਗੁਰਦੁਆਰਾ ਗੁਰ ਸ਼ਬਦ ਪ੍ਰਕਾਸ਼ ਸਿੱਖ ਲਰਨਿੰਗ ਸੈਂਟਰ ਗਲੈਨ ਬਰਨੀ ਬਾਲਟੀਮੋਰ ਮੈਰੀਲੈਂਡ ਸਟੇਟ ਵਿੱਚ, ਜੋ ਇਹ ਪ੍ਰੋਗਰਾਮ ਵਿਸਾਖੀ ਸਮਾਗਮ ਮਨਾਇਆ ਜਾ ਰਿਹਾ, ਸੈਂਕੜੇ ਸੰਗਤਾਂ ਨੇ ਅੱਜ ਇਹਦੇ ਵਿੱਚ ਆ ਕੇ ਹਾਜ਼ਰੀ ਭਰੀ ਹੈ। 3 ਦਿਨ ਦਾ ਪ੍ਰੋਗਰਾਮ 23, 24, 25 ਅਪ੍ਰੈਲ ਦਾ ਕੀਤਾ ਗਿਆ। ਇਹ ਪ੍ਰੋਗਰਾਮ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਅਤੇ ਖਾਲਸੇ ਦੇ ਸਿਰਜਣਾ ਦਿਵਸ ਨੂੰ ਸਮਰਪਿਤ ਹੈ। ਕੋਈ ਸਿੱਖ ਮੇਰਾ ਇਹ ਮੋਰ ਬਨਿਆ,
ਸੰਗਤਾਂ ਨੂੰ ਸਿੱਖ ਫਾਊਂਡੇਸ਼ਨ ਵਰਜੀਨੀਆ ਦੇ ਬੋਰਡ ਵੱਲੋਂ ਇੱਕ ਵਾਰ ਫਿਰ ਵਿਸਾਖੀ ਅਤੇ ਖਾਲਸਾ ਸਿਰਜਣ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਰਾਮਦਾਸ ਹੋਈ ਸਹਾਇ ਅਰਜੁਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ ਸਜਾਇਆ ਪੰਥ ਖਾਲਸਾ ਸਵਾ ਲੱਖ ਨਾਲ ਲੜਾਇਆ ਇੱਕ ਖਾਲਸਾ ਪੰਥ ਖਾਲਸੇ ਦੀ ਹੋਈ ਜੈ ਜੈਕਾਰ ਜੀ ਧੰਨ ਗੋਬਿੰਦ ਸਿੰਘ ਸਰਦਾਰ ਜੀ Hi, my name is Sonia Bueller and I'm from Gainesville Pharmacy. We're here today at Singh Sabha Gurdwara and we're offering the Moderna vaccine to the Sangat as seva. ਤੇ ਆਪਾਂ ਇੱਥੇ ਅੱਜ ਵਿਸਾਖੀ ਦੇ ਮੌਕੇ ਉੱਪਰ ਕੋਵਿਡ ਵੈਕਸੀਨ ਲਗਾ ਰਹੇ ਹਾਂ। ਸਾਡਾ ਜੋ ਟਾਰਗੇਟ ਸੀਗਾ ਉਹ ਸੀਗਾ 200 ਵੈਕਸੀਨ ਦਾ, ਸੋ ਆਪਾਂ ਪੂਰਾ ਕਰ ਲਵਾਂਗੇ। Hi, my name is Charu. I just came to the Gurdwara here in Fairfax to get my first dose of the COVID vaccine. We waited here for around 10-15 minutes. There's a decent number of people here. ਤੇ ਬਿਠਾ ਦੇਵੇ ਜਿਹਨੂੰ ਮਰਜ਼ੀ ਫਾਂਸੀ ਲਾ ਦੇਵੇ, ਜਿਹਨੂੰ ਮਰਜ਼ੀ ਉਹਦਾ ਬਖਸ਼ ਦੇਵੇ, ਜਿਸ ਨੂੰ ਮਰਜ਼ੀ ਜਿਹੜਾ ਸਤਿਗੁਰੂ ਜੀ ਨੇ ਉਹਨਾਂ ਬੜੀਆਂ ਸ਼ਬਦਾਂ 'ਚ ਬਚਨਾ ਦਿੱਤੇ। ਜਹਾਂਗੀਰ ਨੇ ਇਸ ਇਹ ਪੈਸੇ ਦੇ ਚੱਕਰ ਦੇ ਵਿੱਚ ਬਹੁਤ ਲੋਕ ਵੀ ਗੁੱਚ ਗਏ ਵਿੱਚ ਬਈ ਅਸੀਂ ਹਾਂ ਕਲ ਕੀ ਕਰਦੇ ਲਾਲ ਉੱਚੇ ਸੁੱਚੇ ਸਾਡੇ ਖਿਆਲ ਅਸੀਂ ਹਾਂ ਕਲ ਕੀ ਕਰਦੇ ਲਾਲ ਉੱਚੇ ਸੁੱਚੇ ਸਾਡੇ ਖਿਆਲ ਖਾਲਸੇ ਮੈਂ ਹਾਂ ਕਰੋ ਨਿਵਾਸ ਕਲਗੀਧਰ ਪਾਤਸ਼ਾਹ ਦੀ ਮਹਾਨ ਬਹੁਤ ਵੱਡਾ ਦਿਹਾੜਾ ਕਲਗੀਧਰ ਪਾਤਸ਼ਾਹ ਨੇ ਇੱਕ ਇਤਿਹਾਸ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ। ਆਪ ਸਾਰੀ ਸੰਗਤ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਨੇ। ਸੋ ਦੋਸਤੋ, ਤੁਸੀਂ ਵੇਖਿਆ ਕਿ ਕਿਸ ਤਰੀਕੇ ਨਾਲ ਕਮਿਊਨਿਟੀ ਨੇ ਦੁੱਖਾਂ ਦੇ ਵਿੱਚ ਆਪਣੇ ਦੁੱਖ ਦਾ ਪ੍ਰਗਟਾਵਾ ਕੀਤਾ ਔਰ ਗੁਰਦੁਆਰਿਆਂ ਦੇ ਵਿੱਚ ਵਿਸਾਖੀ ਦਾ ਦਿਨ ਵੀ ਮਨਾਇਆ। ਕੋਵਿਡ ਦਾ ਕਹਿਰ 2020 ਦੇ ਵਿੱਚ ਜੋ ਸ਼ੁਰੂ ਹੋਇਆ ਸੀਗਾ ਹਾਲੇ ਤੱਕ ਵੀ ਖਤਮ ਨਹੀਂ ਹੋਇਆ, ਫਿਰ ਉਹਦੀ ਬਹੁਤ ਜ਼ਿਆਦਾ ਲੋਕਾਂ ਦੇ ਉੱਤੇ ਮੌਤਾਂ ਵੱਲ ਨੂੰ ਦੌੜ ਹੈ, ਬੜੀ ਪਰੇਸ਼ਾਨੀ ਹੈ। ਉਸੇ ਦਿਨ ਨੂੰ ਮਨਾਉਣ ਦੇ ਲਈ 1 ਮਈ ਨੂੰ ਕੁਈਨਜ਼ ਕੋਵਿਡ ਰਿਮੈਂਬਰੈਂਸ ਡੇ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ ਹੈਗਾ ਵੁੱਡਹੈਵਨ ਬੁੱਲੇਵਾਰਡ ਦੇ ਉੱਤੇ। ਸੋ ਸਾਡੀ ਪੰਜਾਬੀ ਕੁੜੀ ਮਨਪ੍ਰੀਤ ਨੇ ਇਹ ਸਾਨੂੰ ਸੁਨੇਹਾ ਭੇਜਿਆ ਹੈਗਾ ਆ, ਔਰ ਇਹਦੇ ਲਈ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਕਿ ਜਿਹੜੇ ਉਹ ਕੋਵਿਡ ਦੇ ਚਾਹੇ ਉਹ ਪੰਜਾਬੀ ਸਨ, ਚਾਹੇ ਉਹ ਅਮੈਰੀਕਨ ਸਨ, ਚਾਹੇ ਕੋਈ ਵੀ ਕਮਿਊਨਿਟੀ ਦੇ ਸੀਗੇ, ਸਾਰਿਆਂ ਲਈ ਇਹ ਦਿਨ ਜੋ ਹੈ ਉਹਨਾਂ ਦੀ ਮੈਮਰੀ ਵਿੱਚ ਮਨਾਇਆ ਜਾ ਰਿਹਾ ਹੈਗਾ। ਤਾਂ ਤੁਸੀਂ www.queenscovidrememorancedate.com ਦੇ ਉੱਤੇ ਜਾ ਕੇ ਇਹਦੀ ਇਨਫੋਰਮੇਸ਼ਨ ਲੈ ਸਕਦੇ ਹੈਗੇ ਆ। ਅੱਜ ਦੀਆਂ ਸਟੋਰੀਆਂ, ਅੱਜ ਦੀਆਂ ਕਹਾਣੀਆਂ ਇੱਥੇ ਤੱਕ ਹੀ। ਮੈਨੂੰ ਦਿਓ ਇਜਾਜ਼ਤ, ਅਗਲੇ ਹਫ਼ਤੇ ਤੁਹਾਡੇ ਨਾਲ ਹੋਰ ਸਟੋਰੀਆਂ ਲੈ ਕੇ ਜਸ ਕੈਮ ਦੀ ਨਜ਼ਰ 'ਚ ਹਾਜ਼ਰ ਹੋਵੇਗਾ ਦੀਪਕ ਤਿਮਾਨ। ਦਿਓ ਇਜਾਜ਼ਤ, ਰੱਬ ਰਾਖਾ।